सिमरो अंगद दोख निकंदन अमरदास गोर हृदय त्यामो गोर हृदय त्यामो श्री गुरु रामदास गुण गावो श्री अर्जन बिघ्नन के नाशक बिघ्नन के नाशक श्री हर गोबिंद शुभ सुमत प्रकाशक श्री हर राय नमो कर जोरी नमो कर जोरी गुरु हर कृष्ण मनाए बहोरी गुरु तेग बहादुर परम कृपाला वाहिगुरु परम कृपाला श्री गुरु गोबिंद सिंह विशाला तरों तरा पर पुन पुन सीसा वाहिगुरु पुन पुन सीसा बंदों बार बार जगदीशा जिसमें है अमृत ज्ञान है माणक भगत बैराग श्री गुरु ग्रंथ साहिब उदद बंदों कर अनुराग एकंकारा सतगुरु तेह प्रसाद सच होए वाहिगुरु जी की फतेह बिघ्न विनाशन सोए सतनाम श्री वाहिगुरु साहिब जी दोहरा काजी गन उमलाओ जे करत द्वैख की बात कई बार तरकत रहें कर दलील बख्यात काजी गन उलमाओ जे करत द्वैख की बात सच्चे पातशाह गरीब नवाज दीन दुनिया दे मालक चबर छत्र तखत दे मालक समरथ गुरु प्रतख गुरु दीन दयाल कृपाल अंतर्यामी पूर्ण पार ब्रह्म परमेश्वर वाहिगुरु अकाल पुरख जी दे सरगुण स्वरूप दासां गरीबां सिखां सेवकां साढ़े सारिया की इज्जत रखण वाले पत रखण वाले दया करन वाले रहमतां करन वाले बख्शिशां करन वाले धन धन सच्चे पातशाह गरीब नवाज अंतरजामी धन धन श्री गुरु ग्रंथ साहिब जी महाराज धन धन श्री गुरु ग्रंथ साहिब जी महाराज सतगुरु जी की पवित्र पावन हाजरी दे विच सुभाईमान गुरु जी की प्यारी साजी नवाजी संगत जी आप जी बड़े ही प्यार दे नाल गुरु जी के सोहने दर्शन कर रहे हो मरण मुनसा सूरिया हक है जे होए मरण परवाणो आप जी नू बड़े ही प्यार दे नाल गुरबाणी जी का कीर्तन सरवण करा रहे सन
सचखंड श्री हरिमंदर साहब जी के सबका हजूरी रागी भाई साहब भाई अमरजीत सिंह जी, जो कि अजकल अमरीका दे विच रहिंदे हन। सो अमरीका विच बड़े प्यार नाल लड़ीवार कथा सुनते हैं। भाई हरदीप सिंह जी ने मैनू दसिया, सो बड़े प्यार नाल उन्होंने आप जी नू कीर्तन सरवण कराया। भाई साहब जी आप भी आए हैं, नाल उन्होंने भाई हरदीप सिंह जी आए हैं, भाई अमरजीत सिंह जी का परिवार भी आया है। सारिआं नू जी आया नू जी, सारी संगत नू जी आया नू। नाल साडे सत्कारयोग बजुर्ग मास्टर सविंदर सिंह जी कादियां तो आए हैं, वह भी बड़ा प्यार करते हैं। भाई तनवंत सिंह जी दे मासड़ जी हैं, सो उन्होंने भी जी आया नू जी आया नू। महाराज सच्चे पातशाह जी की कथा विच चित लाइए आप सारे, सारी संगत गज के आखो जी धन धन श्री गुरु हर राय साहब जी महाराज, धन धन श्री गुरु हर राय साहिब जी महाराज। गुरु की करनी गुरु ही कर सकते, आम बंदा नहीं कर सकता। पखे उपरले कटाओ। गुरु साहब कर सकते है, कोई होर बंदा नहीं कर सकता जी। बहुत सारिया शक्तियां दे के भेजिया, बहुत सारी वड्याई दे के गुरु जी ने बाबा राम राय जी नू भेजिया जी। बाबा राम राय जी ने लगभग 72 करामातां औरंगजेब नू दिखाईया जी। औरंगजेब ने वह करामातां देखियां, बड़ा हैरान होया। जे उन्हां करामातां दा मैं मुढ़ तों जिक्र करां फिर बड़ा लम्मा समां लग जाणा जी। कल दी जिहड़ी गल है वह आप जी ने सरवण कीती। जिहड़े ईरखा करन वाले सन ना जी, ईरखा करन वाले, वह बहाना लभदे सी भी किवें बाबा राम राय जी नू झूठिया साबित करिए। औरंगजेब की शरदा टुटे जी। उत्थे फिर ईरखा करन वालिया ने वेखो जी दा काम है गलती लभना, किसे दी कमी लभना। उन्हें दिन रात एहो ही ध्यान रखना भी यह बंदा गलती करे तो मैं इनू फड़ा जी। बड़े बंदे इहो जे तुरे फिरते जी। हाँ जी, मैं हुण तक इहो जे बड़िया नू वेख्या जी। उन्हां दा दिन रात दा काम ही हैगा जी, यह गलती करन ते अहीं इहनां नू फड़ीए जी। हाँ जी, ये तो रब जिन्हों बचाए बचा लैंदा जी। औरंगे ने अपने मन विच ते उहदे बेईमानता हैगी है जी, उहदे तो वध बेईमान ने उत्थों दे विद्वान बंदे। धन गुरु नानक देव महाराज सच्चे पातशाह जी की पवित्र पंक्ति सभा दे विच छेड़ दित्ती, मिट्टी मुसलमान की पेड़ पई कुम्हार, घड़ भांडे इट्टां कियां जल्दी करे पुकार। कहिंदे जी इहदे अर्थ करो, वाहिगुरु बख्श लैण जी, बंदे कोलों भुल हो जांदी जी। जे बाबा राम राय जी को भुल हो सकती तो असी तुसी की चीज़ां हैगियां जी। गुरु हरगोबिंद साहब जी दे पोतरे, वाहिगुरु पड़पोतरे जी। हाँ जी, बाबा गुरदित्ता जी दे पोतरे ते गुरु हर राय साहब जी दे वड्डे पुत्र ने बाबा राम राय जी। बाबा राम राय जी ने दो गल्लां दी विचार कीती उत्थे सभा च बैठे आ, भी जे ते अर्थ मुसलमान कीता ते झगड़ा बड़ा पैना, दूजी गल बादशाह दा ते मेरा प्यार नहीं रहना। उस जमाने विच नौरंगा हर रोज़ बाबा राम राय जी नू 13,000 रुपया भेटा करदा सीगा जी। उस जमाने विच मेरे ख्याल नाल अज दी तरीक विच भी 13,000 रुपया दिहाड़ी एक बंदे दी बड़ी वड्डी गल है जी। अज दी तरीक विच भी 13,000 रुपया जिनू रोज़ मिलदा ना जी, ये बड़ी वड्डी मोटी रकम है। रोज़ आई जावे और की चाहिदा जी। वह 13,000 रुपया हर रोज़ नौरंगा भेटा करता बाबा राम राय जी नू, उस समय तो बहुत वड्डी कीमत सीगी जी, जदों 1 रुपए का ही बड़ा मुल सीगा जी। उदों 13,000 रुपये महीना रखाउंदे आ जी, उदों आ रुपये नहीं सी, उदों चांदी सोने इस तरह के रुपये चलते सीगे जी। बाबा जी ने सोचा भी ये डेरे का प्रबंध इसे माया तो चलता, तो जे अर्थ कर दिते मुसलमान
लड़ाई पै जानी है, उन्हें माया नहीं देनी जी। बाबा जी ने सभा विच अर्थ बदल दिते जी, मुसलमान दी थां ते बेईमान कह दिता, भी ये सारे मुसलमाना वास्ते नहीं आख्या, बेईमाना वास्ते आख्या जी। हुण एक सिख नूं बाबा राम राय जी ने भेजिया भी सारी गल दसो जाके। हाँ जी, बाबा राम राय जी दे हिसाब नाल उहनां गलती कोई नहीं कीती जी, ਉਹ ਅਣਭੁੱਲ ਪੁਣੇ 'ਚ ਗਲਤੀ ਕੀਤੀ ਹੈ, ਪਰ ਬਾਣੀ ਨਾਲ ਛੇੜਖਾਨੀ ਮਨਜ਼ੂਰ ਨਹੀਂ ਹੈਗੀ ਜੀ। ਬੜੀ ਵੱਡੀ ਸਿੱਖ ਪੰਥ ਦੇ ਵਿੱਚ, ਸਿੱਖ ਧਰਮ ਦੇ ਵਿੱਚ ਇਹ ਜਿਹੜੀ ਘਟਨਾ ਹੈ ਨਾ ਜੀ, ਇਹ ਬਹੁਤ ਵੱਡੀ ਘਟਨਾ ਹੈਗੀ ਹੈ ਜੀ, ਬਹੁਤ ਵੱਡੀ ਘਟਨਾ। ਗੁਰੂ ਸਾਹਿਬ ਨੇ ਪੁੱਤਰ ਨੂੰ ਤਿਆਗਦਿਆਂ ਖਿੰਨ ਨਹੀਂ ਲਾਇਆ ਜੀ, ਪਰ ਬਾਣੀ ਦੀ ਵਡਿਆਈ ਮੁੱਖ ਰੱਖੀ ਜੀ, ਬਾਣੀ ਦੀ ਵਡਿਆਈ ਮੁੱਖ ਰੱਖੀ। ਐਵੇਂ ਥੋੜੀ ਗੁਰੂ ਰਾਮਦਾਸ ਜੀ ਕਹਿੰਦੇ ਆ, ਬਾਣੀ ਗੁਰੂ, ਗੁਰੂ ਹੈ ਬਾਣੀ, ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ ਗੁਰ, ਬਾਣੀ ਕਹੈ ਸੇਵਕ ਜਨ ਮਾਨੈ ਪ੍ਰਤੱਖ ਗੁਰੂ ਨਿਸਤਾਰੇ। ਬਾਣੀ ਨੂੰ ਐਵੇਂ ਥੋੜੀ ਗੁਰੂ ਕਿਹਾ ਜੀ, ਬਾਕੀ ਸਭ ਗਲਤੀਆਂ ਮਾਫ਼ ਹੋ ਸਕਦੀਆਂ, ਬਾਣੀ 'ਚ ਛੇੜਖਾਨੀ ਮਨਜ਼ੂਰ ਨਹੀਂ ਹੋ ਸਕਦੀ ਜੀ। ਬਾਣੀ 'ਚ ਨਾ ਤੇ ਕੋਈ ਆਪਣੇ ਵੱਲੋਂ ਕੁਝ ਲਾ ਸਕਦਾ ਤੇ ਨਾ ਕੁਝ ਹਟਾ ਸਕਦਾ ਜੀ। ਬਾਬਾ ਰਾਮ ਰਾਏ ਜੀ ਨੇ ਵੱਲੋਂ ਹੀ ਲਾਇਆ ਨਾ ਜੀ, ਮੁਸਲਮਾਨ ਦੀ ਥਾਂ ਤੇ ਆਪਣੇ ਵੱਲੋਂ ਬੇਈਮਾਨ ਕਰ ਦਿੱਤਾ ਜੀ। ਬਹੁਤ ਸਿੱਖਣ ਦੀ ਲੋੜ ਹੈ, ਜਿੱਥੇ ਸਿੱਖਣ ਦੀ ਲੋੜ ਹੈ ਉੱਥੇ ਬਹੁਤ ਡਰਨ ਦੀ ਵੀ ਲੋੜ ਹੈਗੀ ਹੈ ਜੀ। ਅਸੀਂ ਭੁੱਲਣ ਆ ਰਹਿ ਗਏ ਹਾਂ, ਕੱਲ੍ਹ ਵੀ ਇੱਕ ਬੇਨਤੀ ਕੀਤੀ ਸੀ, ਫਿਰ ਉਹ ਬੇਨਤੀ ਕਰਕੇ ਕਥਾ ਆਰੰਭ ਕਰੀਏ। ਅੱਜ ਵੀ ਬੜੇ ਪਾਠੀ ਸਿੰਘ ਜੀ, ਕਿਉਂਕਿ ਜਿਨ੍ਹਾਂ ਨੂੰ ਪੰਕਤੀਆਂ ਦੀ ਜਾਣਕਾਰੀ ਹੈ, ਉਹ ਜਦੋਂ ਇਕੱਠੇ ਹੋ ਕੇ ਬੈਠਦੇ ਆ ਨਾ ਜੀ, ਅਤੇ ਬਾਣੀ ਦੀਆਂ ਪੰਕਤੀਆਂ ਨੂੰ ਤੋੜ ਕੇ ਉਹਨਾਂ ਦੀਆਂ ਥਾਵਾਂ 'ਤੇ ਕੁਝ ਹੋਰ ਲਾ ਕੇ ਅਤੇ ਦੂਜਿਆਂ ਨੂੰ ਸੁਣਾ ਕੇ ਅਤੇ ਹਾਸੇ ਪਾਉਂਦੇ ਆ ਜੀ। ਉਹਨਾਂ ਨੂੰ ਇਹ ਨਹੀਂ ਪਤਾ ਵੀ ਜੇ ਰਾਮ ਰਾਏ ਜੀ ਨੂੰ ਨਹੀਂ ਬਖਸ਼ਿਆ ਤਾਂ ਤੁਸੀਂ ਬਖਸ਼ੇ ਜਾਓਗੇ ਜੀ। ਪੇੜ ਮੁੱਢਾਂ ਹੂੰ ਕੱਟਿਆ ਤਿਸ ਡਾਲ ਸੁਕੰਦੇ, ਇਹਦਾ ਗਲਤ ਰੂਪ ਬਣਾ ਕੇ ਵੀ ਦੱਸਦੇ ਜੀ, ਮੈਂ ਖੁਦ ਸੁਣਿਆ ਜੀ। ਉਹ ਪਾਠੀ ਸਿੰਘ ਦੋ ਤਿੰਨ ਗੱਲਾਂ ਹੋਰ ਦੱਸਣ ਲੱਗਾ, ਮੈਂ ਹੱਥ ਜੋੜੇ ਵੀ ਹੁਣ ਉੱਠ ਕੇ ਕਮਰੇ 'ਚੋਂ ਬਾਹਰ ਚੱਲ ਜਾ, ਨਹੀਂ ਤਾਂ ਫਿਰ ਦੂਜੇ ਤਰੀਕੇ ਨਾਲ ਕੱਢਾਂਗੇ। ਬਾਣੀ ਦੇ ਨਾਲ ਮਜ਼ਾਕ ਨਹੀਂ ਹੈਗਾ ਸਾਧਸੰਗ ਜੀ, ਬਾਣੀ ਨਾਲ ਮਜ਼ਾਕ ਨਹੀਂ ਜੀ। ਬਾਬਾ ਜੀ ਨੇ ਸਿੱਖ ਭੇਜਿਆ ਵੀ ਜਾਓ ਹੁਣ ਤੱਕ ਦੀ ਸਾਰੀ ਰਿਪੋਰਟ ਦਿਓ ਜਾ ਕੇ। ਉਹ ਸਿੱਖ ਆਇਆ ਕੀਰਤਪੁਰ ਸਾਹਿਬ, ਗੁਰੂ ਹਰਿ ਰਾਏ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਕੋਲ ਆਇਆ। ਮਹਾਰਾਜ ਨੇ ਸਵਾਲ ਪੁੱਛੇ ਵੀ ਕਿਵੇਂ ਪਹੁੰਚੇ, ਕਦੋਂ ਪਹੁੰਚੇ, ਕਿੰਨੇ ਚਿਰ ਬਾਅਦ ਬਾਦਸ਼ਾਹ ਮਿਲਦਾ, ਕਿੰਨੇ ਪੈਸੇ ਦਿੰਦਾ, ਕੀ ਕਰਦਾ, ਕਿਹੜੀ ਕਿਹੜੀ ਕਰਾਮਾਤ ਲਿਖਾਈ ਹੈ। ਉਸ ਸਿੱਖ ਨੇ ਸਾਰੀ ਗੱਲ ਦੱਸੀ ਜੀ, ਬਸ ਅਜੇ ਨਹੀਂ ਦੱਸੀ ਅਤੇ ਪੰਗਤੀ ਵਾਲੀ ਗੱਲ ਨਹੀਂ ਦੱਸੀ ਜੀ। ਹੁਣ ਉਹ ਅੱਜ ਦੀ ਕਥਾ ਵਿੱਚ ਆਪਾਂ ਸੁਣਨਾ, ਕੀ ਐਕਸ਼ਨ ਕਰਦੇ ਗੁਰੂ ਹਰਿ ਰਾਏ ਸਾਹਿਬ ਜੀ, ਸਤਿਗੁਰੂ ਜੀ ਬਾਣੀ ਦਾ ਕਿੰਨਾ ਸਤਿਕਾਰ ਕਰਦੇ। ਮੈਂ ਅੱਗੇ ਵੀ ਬੜੀ ਬੜੀ ਬੇਨਤੀ ਕੀਤੀ ਹੈ, ਜਿੰਨਾ ਸਤਿਕਾਰ ਬਾਣੀ ਦਾ ਗੁਰੂ ਸਾਹਿਬ ਕਰਦੇ ਆ ਨਾ ਜੀ, ਸਿੱਖ ਨਹੀਂ ਉਹਨਾਂ ਕਰ ਸਕਦਾ ਜੀ, ਸਿੱਖ ਨਹੀਂ ਕਰ ਸਕਦਾ। ਹਾਂ, ਉਹ ਹਸਤੀ ਜ਼ਰੂਰ ਕਰ ਸਕਦੀ ਹੈ ਜਿਸ ਹਿਰਦੀ ਜਿਸ ਹਸਤੀ ਦੇ ਹਿਰਦੇ ਵਿੱਚ ਨਾਮ ਟਿਕਿਆ ਹੈ ਜੀ, ਬਾਣੀ ਟਿੱਕੀ ਹੈ, ਬਾਣੀ ਵਸੀ ਹੈ, ਉਹ ਸਤਿਕਾਰ ਕਰੇਗਾ ਬਾਣੀ ਦਾ ਜੀ। ਹੁਣ ਆਪਾਂ ਅੱਗੋਂ ਕਥਾ ਸੁਣੀਏ। ਸਭ ਸੰਗਤ ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਦੋਹਰਾ ਕਾਜ਼ੀ ਗਨ ਉਲਮਾਓ ਜੇ ਕਰਤ ਦੁਵੈਖ ਕੀ ਬਾਤ। ਬਾਬਾ ਰਾਮ ਰਾਏ ਜੀ ਵੱਲੋਂ ਭੇਜਿਆ ਹੋਇਆ ਬੰਦਾ, ਸਿੱਖ ਕਹਿ ਲਈਏ, ਉਹ ਆ ਕੇ ਗੁਰੂ ਹਰਿ ਰਾਏ ਸਾਹਿਬ ਜੀ ਨੂੰ ਦੱਸ ਰਿਹਾ ਵੀ ਸੱਚੇ ਪਾਤਸ਼ਾਹ ਉੱਥੇ ਜਿਹੜੇ ਬਾਦਸ਼ਾਹ ਦੇ ਲਾਗੇ ਕਾਜ਼ੀ ਬੈਠੇ ਹੈ, ਵਿਦਵਾਨ ਬੈਠੇ ਹੈ, ਉਹ ਸਦਾ ਹੀ ਗੁਰੂ ਘਰ ਨਾਲ ਈਰਖਾ ਦੀ ਗੱਲ ਕਰਦੇ ਹੈ। ਹਾਂਜੀ, ਕਈ ਵਾਰ ਤਰਕਤ ਰਹੇ ਕਰ ਦਲੀਲ ਬਖਿਆਤ। ਤੇ ਮਹਾਰਾਜ ਕਈ ਵਾਰੀ ਉਹਨਾਂ ਨੇ ਬਾਬਾ ਜੀ ਉੱਤੇ ਤਰਕ ਕੀਤੀ ਤੇ ਤਰਕ ਵੀ ਬੜੀ ਦਲੀਲ ਨਾਲ ਕਰਦੇ ਹੈ, ਜਿਹੜੀ ਕੱਟਣੀ ਬੜੀ ਔਖੀ ਹੁੰਦੀ ਹੈ।
हाँ जी चौपाई करत बाद दोए चंद दिखाए सच्चे पातशाह एक दिन ते झगड़ा कीता उन्होंने सभा विच ते बाबा जी ने इको समय दो दो चंद असमान विच विखाए सन महाराज हाँ जी दिवस बिखै तारे निकसाए फिर एक दिन उन्होंने झगड़ा कीता ते दिन दे समय तारे विखाए सन असमान विच इत्यादिक अजमत तिन कारण साहिबजादे करी दिखावन सच्चे पातशाह लोग ईरखा बड़ी करदे काजी लोग ईरखा करदे है जिदे करके कई बारी सभा दे विच बाबा राम राय जी ने करामातां विखाईआं ने पुन एक दिन बहुबाद उठावा हुण गुरु साहिब दा धीरज वेखो जदों बाबा राम राय जी ने पंगती पलटी है पता तो उदों ही लग गया महाराज नूं जी पर महाराज शांत ने भी वह बोले आप बोले सिख जी फिर उन्हें दस्या सच्चे पातशाह एक दिन तो सभा विच झगड़ा ज़्यादा वध गया श्री नानक को शब्द अलावा उन्हां काजियां ने धन गुरु नानक साहब जी का शब्द पढ़िया महाराज मिट्टी मुसलमान की जोए इसको अर्थ कहो किम होए मिट्टी मुसलमान दी दा अर्थ की है मुसलमानां नूं माड़ा कहा महाराज ने पंक्ति फिर सुन लो कल भी अर्थ कीते सन इहदे अखरी अर्थ मुसलमान लोग बंदे नूं कबर च दफना देंदे जी माटी माटी होई एक शरीर विच बहुता तत् मिट्टी दा ओह मिट्टी मिट्टी च रल जांदी है समा पा के भांडे बनाउण वाला कुम्हार जांदा ओह उत्थों मिट्टी खोददा ओहदे फिर भांडे बनाउंदा इट्टां बनाउंदा उहनां नूं सेक देंदा ओह सड़दी होई मिट्टी उहनां दी रब अगे पुकार करदी है अर्थ इह है जी महाराज उन्होंने कहा भी ये अर्थ करो हाँ जी एव शरीयन शाहो सिखरायो ईरखा करन वालिया ने बादशाह नूं भी सिखाई सी सारी गल सो प्रसंग बेच सभा चलायो सो ओ सब प्रसंग सभा दे बेच चलिया अब ही तुमरे पुत्र बिचारा उसे समय सच्चे पातशाह आप जी दे पुत्र बाबा राम राय जी ने विचार कीती अर्थ वास्तव करे उचारा भी जे ते सही अर्थ कर दिता जो महाराज ने कहा है वो अर्थ कर दिता बिगड़ शाहो शरा मैं गाडो ते गल बिगड़ जाएगी भी बादशाह ने कहना भी ये ते मुसलमाना दे उल्ट गल लिखी है असल विच सारे सलोक दा भाव पता की है भी हिंदू साड़दे है मुसलमान दबदे है बंदे दी मिट्टी पुकार करदी है हिंदुआं दी भी करदी सड़दी होई वह भी तो चीका मारदी है ये तो परमेशर ही जानदा है भी साड़ना चाहिए कि दफनाउना चाहिए पर गल इन्नी कु नूं उन्होंने लैके अगे पेश कर दिता जी हाँ जी हिंदुन संग बाद जिस बढ़ो हाँ जी यांते नहीं जथार्थ कहियो बाबा जी ने सोचिया महाराज भी कलेश पै जाना है कलेश तो डरदियां सही अर्थ नहीं कीता रस नौ रंग सो राखन चाहियो भी वो सिख ते बड़े माण ना सुनावे भी बाबा जी ने प्यार रख लिया औरंगजेब नाल जिहड़ा प्यार है ओनू बराबर सांभ के रखिया अधिक दरब तह ते नित आवे ते महाराज दूजी गल नरंगा रोज माया बड़ी भेजदा है हाँ जी बड़ डेरे की कार चलावे ते मजनू टिले डेरा भी बड़ा बड़ा बन गया ओदी सारी सेवा जेड़ी है वो नरंगे दी माया ना चलदी है हाँ जी मान राख बे कारण शाहू हाँ नातुर बहस परत रिस माहू ते औरंगजेब दा मान रखन लई ते बहस तो बचन वास्ते महाराज बाबा राम राय जी ने कह दिता भी मिट्टी मुसलमान की नहीं है इत्थे बेईमान की है आखो श्री वाहेगुरु अखर ही बदलिया बस जी हाँ जी सुन इम इम सुन श्री सतगुर हर राय जदों गुरु हर राय साहब जी ने यह सुन लिया ना कि साडे पुत्र ने
ਬਾਣੀ ਦੀ ਬੇਦ ਵੀ ਕੀਤੀ ਹੈ। ਹਾਂਜੀ, ਸੁੱਤ ਦਿਸ਼ ਤੇ ਕੁਛ ਰਿਸ ਮਨ ਲਿਆਏ ਤੇ ਸੱਚੇ ਪਾਤਸ਼ਾਹ ਫਿਰ ਬੀਰ ਰਸ ਵਿੱਚ ਆਏ ਜੀ। ਤੁਰੰਤ ਬੀਰ ਰਸ ਵਿੱਚ ਆਏ, ਕੋਈ ਮਹਾਰਾਜ ਨੇ ਸਮਝੌਤਾ ਨਹੀਂ ਕੀਤਾ, ਵੇਖੋ ਮਾਫ ਕਰਿਓ, ਦੂਜੇ ਦਾ ਪੁੱਤ ਗਲਤੀ ਕਰੇ ਅਸੀਂ ਗਲਤੀ ਗਿਣਦੇ ਹਾਂ, ਪਰ ਜਦੋਂ ਆਪਣਾ ਧੀ ਪੁੱਤ ਗਲਤੀ ਕਰਦਾ ਨਾ ਅਸੀਂ ਕਹਿੰਦੇ ਕੋਈ ਗੱਲ ਨਹੀਂ ਆਪਣਾ ਹੀ ਹੈ, ਆਪਾਂ ਆਪਣੇ ਧੀ ਪੁੱਤ ਵਾਰੀ ਸਮਝੌਤਾ ਕਰਦੇ ਹਾਂ, ਦੂਜੇ ਦੇ ਧੀ ਪੁੱਤ ਵਾਰੀ ਸਮਝੌਤਾ ਨਹੀਂ ਕਰਦੇ। ਪਰ ਗੁਰੂ ਸਾਹਿਬ ਨੇ ਕੋਈ ਸਾਧ ਸੰਗਤ ਦੀ ਸਮਝੌਤਾ ਨਹੀਂ ਕੀਤਾ ਜੀ। ਜਿੱਥੇ ਸਮਝੌਤੇ ਦੀ ਗੱਲ ਹੈ ਨਾ, ਗੁਰੂ ਅਰਜਨ ਸਾਹਿਬ ਜੀ ਕਹਿੰਦੇ ਮਹਾਰਾਜ ਆਪਣੇ ਪਿਆਰਿਆਂ ਦਾ ਲੇਖਾ ਗਿਣਦੇ ਹੀ ਨਹੀਂ, ਸਮਝੌਤਾ ਕਰ ਲੈਂਦੇ, ਮਾਫ਼ ਕਰ ਦਿੰਦੇ ਜੀ। ਪਰ ਜਿੱਥੇ ਬਾਣੀ ਦੀ ਗੱਲ ਹੈ, ਬਾਣੀ 'ਚ ਕੋਈ ਸਮਝੌਤਾ ਨਹੀਂ ਜੀ। ਹਾਂਜੀ, ਗੁਰਤਾ ਉਚਿਤ ਨਹੀਂ ਸ਼ੁਭ ਲਹਿਓ। ਅਸਲ 'ਚ ਮਹਾਰਾਜ ਨੇ ਦੱਸਣਾ ਸੀ ਸਾਰੀ ਗੱਲ ਜੀ। ਮਹਾਰਾਜ ਉਸੇ ਵੇਲੇ ਕਹਿਣ ਲੱਗੇ, ਮਹਾਰਾਜ ਕਹਿਣ ਲੱਗੇ ਗੁਰਤਾ ਗੱਦੀ ਦੇ ਯੋਗ ਨਹੀਂ ਹੈਗਾ, ਨਹੀਂ ਤੇ ਸਾਰੀ ਉਮਰ ਬਾਬੇ ਰਾਮ ਰਾਏ ਹੋਣਾ ਲੜਨਾ ਸੀ ਵੀ ਮੈਨੂੰ ਕਿਉਂ ਨਹੀਂ ਗੱਦੀ 'ਤੇ ਬਿਠਾਇਆ। ਮਹਾਰਾਜ ਉਸੇ ਵੇਲੇ ਬੀਰ ਰਸ 'ਚ ਆਏ, ਸਾਰੀ ਸੰਗਤ ਵਿੱਚ ਬਚਨ ਕਰਤਾ, ਰਾਮ ਰਾਏ ਜੀ ਗੁਰਤਾ ਗੱਦੀ ਦੇ ਉੱਤੇ ਬੈਠਣ ਦੇ ਯੋਗ ਨਹੀਂ ਹੈਗੇ। ਹਾਂਜੀ, ਭਾਇਓ ਨਲਾਇਕ ਧੀਰ ਨਾ ਰਹਿਓ। ਹੁਣ ਬੜੇ ਸਖਤ ਸਖਤ ਬਚਨ ਕੀਤੇ ਮਹਾਰਾਜ ਨੇ, ਮਹਾਰਾਜ ਹੀ ਕਰ ਸਕਦੇ ਕਿਉਂ, ਬਾਬਾ ਜੀ ਮਹਾਰਾਜ ਦੇ ਪੁੱਤ ਨੇ ਅਤੇ ਪਿਓ ਪੁੱਤ ਨੂੰ ਕਹਿ ਸਕਦਾ। ਕਹਿੰਦੇ ਨਲਾਇਕ ਨੇ, ਧੀਰਜ ਨਹੀਂ ਧਾਰਿਆ ਇਹਨਾਂ ਨੇ, ਹੌਂਸਲਾ ਨਹੀਂ ਰੱਖਿਆ। ਹਾਂਜੀ, ਤੁਰਕੇਸ਼ਰ ਕੋ ਰੱਖਿਓ ਮਾਨ। ਨਾਰੰਗੀ ਦਾ ਕਾਹਦਾ ਮਾਣ ਰੱਖਣਾ ਸੀਗਾ ਵੀ ਉਹਦਾ ਮਾਣ ਰੱਖਣਾ। ਹਾਂਜੀ, ਸ਼ਬਦ ਵਿਪਰਜੈ ਕੀਨ ਬਖਾਨ। ਉਹਦਾ ਮਾਣ ਰੱਖਣ ਵਾਸਤੇ ਸ਼ਬਦ ਨੂੰ ਹੀ ਉਲਟ ਕਰ ਦਿੱਤਾ, ਬਾਣੀ ਨੂੰ ਹੀ ਵਿਗਾੜ ਦਿੱਤਾ, ਬਾਣੀ ਦਾ ਹੀ ਨਿਰਾਦਰ ਕਰ ਦਿੱਤਾ। ਹਾਂਜੀ, ਪਹਿਲੇ ਪਾਤਸ਼ਾਹ ਕੇ ਬਾਕ ਸ਼ੇਰ ਸਕੈ ਕੋ ਇਨ ਮਤ ਰਾਂਕ। ਗੁਰੂ ਹਰਿ ਰਾਇ ਸਾਹਿਬ ਸੰਗਤ ਵਿੱਚ ਬਚਨ ਕਰਨ ਲੱਗੇ, ਕਿਹੜਾ ਇਹੋ ਜਿਹਾ ਕੰਗਾਲ ਪੈਦਾ ਹੋਇਆ ਜਿਹੜਾ ਗੁਰੂ ਨਾਨਕ ਸਾਹਿਬ ਜੀ ਦੇ ਬਚਨ ਨਾਲ ਛੇੜਖਾਨੀ ਕਰ ਦੇਵੇ, ਕੌਣ ਇਹੋ ਜਿਹਾ ਪੈਦਾ ਹੋਇਆ। ਕਹਿੰਦੇ ਨਹੀਂ, ਸਾਧ ਸੰਗਤ ਜੀ ਸਮਝੌਤਾ ਨਹੀਂ ਕੀਤਾ ਜੀ, ਅਤੇ ਮੈਨੂੰ ਮਾਫ਼ ਕਰਿਓ। ਇੱਥੇ ਜੇ ਕੋਈ ਪਾਠੀ ਗਲਤ ਪੜ੍ਹਦਾ ਹੋਵੇ ਤਾਂ ਉਹਨੂੰ ਕਹਿ ਦਈਏ ਨਾ ਵੀ ਇੰਜ ਨਹੀਂ ਇੰਜ, ਉਹ ਗੁੱਸਾ ਕਰ ਲੈਂਦਾ ਜੀ। ਉਹ ਕਹਿੰਦਾ ਲੈ ਇਹ ਸਾਨੂੰ ਹੀ ਕਹਿੰਦੇ ਆ, ਪਰ ਸਤਿਗੁਰੂ ਸਮਝੌਤਾ ਨਹੀਂ ਜੀ ਕਰ ਰਹੇ ਕੋਈ। ਹਾਂਜੀ, ਬਾਨ ਅਮੋਗ ਤਜੈ ਧਨ ਧਾਰੀ, ਜਿਮ ਤਿਸ ਕੋ ਨਾ ਸਕੈ ਕਿ ਮਟਾਰੀ। ਮਹਾਰਾਜ ਕਹਿਣ ਲੱਗੇ ਸਿੱਖੋ, ਜਿਵੇਂ ਬਹੁਤ ਵੱਡਾ ਧਨੁਸ਼ਧਾਰੀ ਅਮੋਗ ਬਾਣ ਚਲਾਉਂਦਾ, ਅਮੋਗ ਬਾਣ ਕਹਿੰਦੇ ਜਿਹੜਾ ਕਦੀ ਖਾਲੀ ਨਹੀਂ ਜਾਂਦਾ, ਜਿਹੜਾ ਚੱਲੇ ਤਾਂ ਕਿਸੇ ਨਾ ਕਿਸੇ ਦਾ ਕਲਿਆਣ ਕਰਦਾ ਹੀ ਕਰਦਾ ਹੈ। ਕਹਿੰਦੇ ਗੁਰੂ ਨਾਨਕ ਸਾਹਿਬ ਜੀ ਦੇ ਬਚਨ ਅਮੋਗ ਬਾਣ ਨੇ, ਟਲਦੇ ਨਹੀਂ ਮਹਾਰਾਜ ਦੇ ਬਚਨ। ਹਾਂਜੀ, ਬ੍ਰਹਮ ਅਸਤਰ ਜਿਮ ਸਫਲ ਸਦਾਈ। ਤੇ ਸਾਧ ਸੰਗਤ ਜੀ ਇੱਕ ਬ੍ਰਹਮ ਅਸਤਰ ਹੁੰਦਾ, ਬ੍ਰਹਮ ਅਸਤਰ ਜਿਹੜਾ ਕਦੀ ਵੀ ਨਿਸ਼ਫਲ ਨਹੀਂ ਜਾਂਦਾ ਜੀ, ਬ੍ਰਹਮ ਅਸਤਰ ਸਦਾ ਸਫਲ ਮੰਨਿਆ ਜਾਂਦਾ ਜੀ। ਹਾਂਜੀ, ਜਿਨ ਮਹਿ ਪੂਰਨ ਸ਼ਕਤ ਮਹਾਈ, ਬੜੀ ਵੱਡੀ ਸ਼ਕਤੀ ਮੰਨੀ ਜਾਂਦੀ ਹੈ ਬ੍ਰਹਮ ਅਸਤਰ ਵਿੱਚ। ਅੱਜ ਤੱਕ ਜਿੰਨੇ ਜਿੰਨੇ ਬ੍ਰਹਮ ਅਸਤਰ ਚਲਾਇਆ ਸਾਧ ਸੰਗਤ ਜੀ, ਉਹ ਖਾਲੀ ਨਹੀਂ ਗਿਆ ਜੀ। ਹਾਂਜੀ, ਪੀਰ ਮੀਰ ਸਿੱਧ ਸਾਧਕ ਬ੍ਰਿੰਦ। ਭਾਵੇਂ ਕੋਈ ਪੀਰ ਹੋਵੇ, ਭਾਵੇਂ ਕੋਈ ਬਾਦਸ਼ਾਹ ਹੋਵੇ, ਭਾਵੇਂ ਕੋਈ ਸਾਧੂ ਹੋਵੇ ਅਤੇ ਭਾਵੇਂ ਕੋਈ ਸਿੱਧ ਹੋਵੇ, ਬ੍ਰਹਮ ਅਸਤਰ ਦੇ ਅੱਗੇ ਨਹੀਂ ਕੋਈ ਟਿਕਦਾ। ਅਤੇ ਬਾਣੀ, ਬਾਣੀ ਤਾਂ ਸਾਧ ਸੰਗਤ ਜੀ ਬ੍ਰਹਮ ਅਸਤਰ ਤੋਂ ਵੀ ਵੱਡੀ ਹੈ। ਆਖੋ ਸ੍ਰੀ ਵਾਹਿਗੁਰੂ, ਬਾਣੀ ਤਾਂ ਬ੍ਰਹਮ ਅਸਤਰ ਤੋਂ ਵੀ ਵੱਡੀ ਹੈ, ਬਾਣੀ ਨਹੀਂ ਜੇ ਨਿਸ਼ਫਲ ਜਾਂਦੀ, ਜਿਹੋ ਜਿਹਾ ਹੁਕਮਨਾਮਾ ਆ ਜੇ ਵਰਤਾਰਾ ਵਰਤ ਜਾਂਦਾ ਜੇ। ਹਾਂਜੀ, ਜੇ ਅਜ਼ਮਤ ਕੋ ਧਰਤ ਬਿਲੰਦ, ਤਿੰਨ ਕੇ ਬਚਨ ਸਭਨ ਸਿਰ ਧਰੇ, ਕੋ ਅਸ ਮੂੜ ਤਰਕ ਜੋ ਕਰੇ। ਗੁਰੂ ਨਾਨਕ ਸਾਹਿਬ ਜੀ ਦੇ ਬਚਨ ਨੂੰ ਕੋਈ ਟਾਲ ਨਹੀਂ ਸਕਿਆ, ਇਹ ਨਰੰਗੇ ਦੇ ਮਾਣ ਵਾਸਤੇ ਗੁਰੂ ਨਾਨਕ ਸਾਹਿਬ ਦਾ ਬਚਨ ਟਾਲ ਦਿੱਤਾ। ਸੱਚੇ ਪਾਤਸ਼ਾਹ ਗਰੀਬ ਨਵਾਜ਼ ਜੀ ਮਹਾਰਾਜ ਫਿਰ ਬਹੁਤ ਬਚਨ ਕਰਦੇ ਜੀ, ਬੜੇ ਸਖਤੀ ਦੇ ਬਚਨ ਕਰਦੇ,
ਸ਼੍ਰੀ ਗੁਰੂ ਹਰਿਰਾਇ ਸਾਹਿਬ ਸੱਚੇ ਪਾਤਸ਼ਾਹ ਮਿੱਟੀ ਮੁਸਲਮਾਨ ਕੀ ਜੋਏ ਕਰ ਕੁਲਾਲ ਕੋ ਪ੍ਰਾਪਤ ਹੋਏ। ਮਹਾਰਾਜ ਕਹਿੰਦੇ ਇਹਦੇ ਵਿੱਚ ਕੀ ਹੈ, ਕਬਰਾਂ ਦੀ ਮਿੱਟੀ ਨਹੀਂ ਜਾਂਦੀ ਘੁਮਿਆਰਾਂ ਕੋ। ਮਹਾਰਾਜ ਕਹਿਣ ਲੱਗੇ ਲੈ ਜਾਂਦੇ ਘੁਮਿਆਰ। ਹਾਂਜੀ, ਇੰਟ ਰੋ ਭਾਂਡੇ ਘਰ ਘਰ ਧਰੇ, ਆ ਜਿੰਨੇ ਭਾਂਡੇ ਤੇ ਇੱਟਾਂ ਬਣੀਆਂ ਨੇ ਮਹਾਰਾਜ ਕਹਿੰਦੇ ਘੁਮਿਆਰ ਹੀ ਬਣਾਉਂਦੇ ਆ। ਉਦੋਂ ਘੁਮਿਆਰ ਬਣਾਉਂਦੇ ਸੀ ਤੇ ਉਹੋ ਹੀ ਕਬਰਾਂ ਦੀ ਮਿੱਟੀ ਨਾਲ ਬਣਾਉਂਦੇ ਸਨ। ਹਾਂਜੀ, ਪੁੰਨ ਚਹੁ ਦਿਸ਼ ਪਾਵਕ ਪਰ ਜਰੈ, ਮਹਾਰਾਜ ਕਹਿੰਦੇ ਜਾਂ ਤੋਂ ਸਾੜਦਾ ਨੀ ਮਿੱਟੀ ਤੇ ਫਿਰ ਅਰਥ ਹੋਰ ਕਰਦੇ। ਹਾਂਜੀ, ਇਸ ਮਹਿ ਅਸਮੰਜਸ ਕਿਆ ਜਾਨਾ ਜਿਸ ਤੇ ਪਦ ਉਲਟਾਏ ਬਖਾਨਾ। ਇਹਦੇ ਵਿੱਚ ਹੈਰਾਨੀ ਵਾਲੀ ਕਿਹੜੀ ਗੱਲ ਸੀ, ਗੁਰੂ ਨਾਨਕ ਸਾਹਿਬ ਜੀ ਦਾ ਬਚਨ ਹੈ, ਰਾਮ ਰਾਏ ਦੀ ਜਿਉਂ ਦੀ ਤਿਉਂ ਕਰਦੇ। ਅਸਲ ਵਿੱਚ ਸਾਧ ਸੰਗਤ ਜੀ, ਬਾਬਾ ਰਾਮ ਰਾਏ ਜੀ ਜੇ ਚਾਹੁੰਦੇ ਨਾ ਜੀ ਤਾਂ ਸਾਰੀ ਸਭਾ ਦਾ ਮਨ ਹੀ ਬਦਲ ਸਕਦੇ ਸੀਗੇ, ਪਰ ਉਹ ਗੱਲ ਤਾਂ ਹੋਰ ਪਾਸੇ ਚੱਲ ਪਈ ਨਾ ਜੀ। ਮੈਨੂੰ ਮਾਫ਼ ਕਰਿਓ, ਬਾਬਾ ਜੀ ਬੜੇ ਵੱਡੇ ਹੈ, ਅਸੀਂ ਬਾਬਾ ਰਾਮ ਰਾਏ ਜੀ ਦੇ ਪੈਰਾਂ ਵਰਗੇ ਨਹੀਂ, ਉਹ ਗੁਰੂ ਦੇ ਪੁੱਤਰ ਨੇ ਜੀ। ਪਰ ਇੱਕ ਗੱਲ ਧਿਆਨ ਨਾਲ ਸੁਣਿਓ, ਜਿਹੋ ਜਿਹੇ ਦਾ ਅੰਨ ਖਾਂਦੇ ਹਾਂ ਉਹੋ ਜਿਹਾ ਮਨ ਬਣਦਾ ਹੀ ਬਣਦਾ ਹੈ ਜੀ। ਉਹ ਜਿਹੜਾ ਰੋਜ਼ 13,000 ਜਾਂਦਾ ਸੀ ਨਾ ਜੀ, ਉਹਨੇ ਵੀ ਤਾਂ ਅਸਰ ਵਿਖਾਉਣਾ ਸੀ ਨਾ ਜੀ, ਉਹਨੇ ਵੀ ਅਸਰ ਵਿਖਾਉਣਾ ਸੀਗਾ ਜੀ। ਔਰੰਗਜ਼ੇਬ ਦਾ ਅੰਨ ਸੀਗਾ, ਔਰੰਗਜ਼ੇਬ ਦਾ ਸਤਿਕਾਰ ਆਪੇ ਪੈਦਾ ਹੋਣਾ ਸੀਗਾ ਜੀ। ਹਾਂਜੀ, ਸ੍ਰੀ ਨਾਨਕ ਕੋ ਅਦਬ ਨਾ ਰੱਖਾ, ਮਹਾਰਾਜ ਕਹਿਣ ਲੱਗੇ ਨਾ ਗੁਰੂ ਨਾਨਕ ਸਾਹਿਬ ਦਾ ਅਦਬ ਨਹੀਂ ਰੱਖਿਆ। ਮਹਾਰਾਜ ਦਾ ਬਚਨ ਟਾਲਣਾ ਗੁਰੂ ਨਾਨਕ ਸਾਹਿਬ ਦੀ ਬੇਅਦਬੀ ਦੇ ਬਰਾਬਰ ਹੈ। ਹਾਂਜੀ, ਤੁਰਕ ਮਾਨ ਹਿੱਤ ਬਿਪਰੈ ਭਾਖਾ, ਫਿਰ ਮਾਣ ਕਿਹਦਾ ਰੱਖਣ ਦੇ ਹੈ, ਨਰੰਗੇ ਦਾ, ਉਹਦੇ ਮਾਣ ਰੱਖਣ ਕਰਕੇ ਗੁਰੂ ਨਾਨਕ ਸਾਹਿਬ ਦਾ ਬਚਨ ਛੱਡਤਾ। ਇੱਕ ਤਾਂ ਇਹ ਅਸਮੰਜਸ ਕੀਨ, ਮਹਾਰਾਜ ਕਹਿੰਦੇ ਇੱਕ ਤਾਂ ਸਭ ਤੋਂ ਵੱਡਾ ਪਾਪ ਇਹ ਕੀਤਾ ਬਾਬਾ ਰਾਮ ਰਾਏ ਜੀ ਨੇ, ਸਤਿਗੁਰੂ ਜੀ ਦੀ ਬਾਣੀ ਨਾਲ ਛੇੜਖਾਨੀ ਕਰ ਦਿੱਤੀ। ਗੁਰਤਾ ਉਚਿਤ ਨਹੀਂ ਲਖ ਲੀ, ਇਸ ਕਰਕੇ ਸਿੱਖੋ ਅਸੀਂ ਇਹ ਗੱਲ ਬੋਲ ਕੇ ਦੱਸਦੇ ਹਾਂ, ਰਾਮ ਰਾਏ ਜੀ ਗੁਰਤਾ ਗੱਦੀ ਦੇ ਉਚਿਤ ਨਹੀਂ ਹੈਗੇ ਕਹਿਣ ਲੱਗੇ। ਹਾਂਜੀ, ਦੁਤੀਏ ਜਬ ਕੇ ਦਿੱਲੀ ਗਏ, ਦੂਜਾ ਮਹਾਰਾਜ ਕਹਿਣ ਲੱਗੇ ਜਦੋਂ ਦੇ ਦਿੱਲੀ ਗਏ ਹੈ ਨਾ ਰਾਮ ਰਾਏ ਜੀ, ਬਾਰ ਬਾਰ ਅਜ਼ਮਤ ਕੋ ਦਏ, ਬਿਨਾਂ ਕਾਰਨ ਤੋਂ ਵੀ ਕਰਾਮਾਤਾਂ ਵਿਖਾਈਆਂ ਕਹਿੰਦੇ। ਆਖੋ ਵਾਹਿਗੁਰੂ, ਵਾਹਿਗੁਰੂ, ਵਿਖਾਈਆਂ ਬਾਬਾ ਜੀ ਨੇ ਬਿਨਾਂ ਕਾਰਨ ਤੋਂ ਵੀ ਵਿਖਾਈਆਂ ਜੀ। ਜਦੋਂ ਬਾਬਾ ਜੀ ਨਰੰਗੇ ਦੇ ਨਾਲ ਦਰਿਆ 'ਤੇ ਚੱਲੇ ਸੀਗੇ ਜੀ, ਜਮੁਨਾ ਦਰਿਆ 'ਤੇ, ਅਤੇ ਦੂਜੇ ਪਾਸੇ ਵੇਖਣ ਜਾਣਾ ਸੀਗਾ ਨਰੰਗੇ ਨੇ, ਉਹ ਬੇੜੀ ਮੰਗਾਵੇ ਅਤੇ ਬਾਬਾ ਰਾਮ ਰਾਏ ਜੀ ਕਹਿੰਦੇ ਤੁਰ ਕੇ ਹੀ ਚੱਲ ਜਾਂਦੇ ਹਾਂ, ਅਤੇ ਦਰਿਆ ਉੱਤੇ ਤੋਰ ਕੇ ਹੀ ਲੈ ਕੇ ਗਏ ਜੀ ਉਹਨੂੰ ਜੀ, ਪਾਣੀ ਨੇ ਡੋਬਿਆ ਨਹੀਂ ਸੀਗਾ ਜੀ। ਮਹਾਰਾਜ ਕਹਿੰਦੇ ਬਿਨਾਂ ਕਾਰਨ ਤੋਂ ਵੀ ਕਰਾਮਾਤਾਂ ਵਿਖਾਈਆਂ। ਹਾਂਜੀ, ਬਿਨ ਕਾਰਜ ਤੇ ਕਰਤ ਰਹਿਓ ਹੈ, ਇਸ ਮੈਂ ਇਨ ਅਨੁਮਾਨ ਲਹਿਓ ਹੈ, ਜਾਚੀ ਵਸਤ ਲੇਪ ਇਮ ਕੋਏ, ਨਹਿ ਆਪਣੀ ਪਹਿਚਾਨਤ ਸੋਏ। ਮਹਾਰਾਜ ਕਹਿਣ ਲੱਗੇ ਸਿੱਖੋ ਅਸੀਂ ਇਹ ਹਿਸਾਬ ਲਾ ਲਿਆ, ਮੰਗਵੀਂ ਚੀਜ਼ ਦੀ ਕੋਈ ਕਦਰ ਨਹੀਂ ਪਾਉਂਦਾ। ਮੰਗ ਕੇ ਕੋਈ ਗੱਡੀ ਲੈ ਲਏ ਨਾ ਕਿਸੇ ਦੀ, ਅਤੇ ਬਹੁਤੇ ਫਿਰ ਖਰਾਬ ਕਰਕੇ ਹੀ ਦਿੰਦੇ ਆ, ਮੰਗਵੀਂ ਚੀਜ਼ ਹੈ ਨਾ, ਕੋਈ ਚੀਜ਼ ਮੰਗਵੀਂ ਹੋਵੇ ਮੰਗਵੀਂ ਲੈ ਲੈਂਦਾ, ਉਹਨੂੰ ਆਪਣੀ ਨਹੀਂ ਸਮਝਦਾ। ਅਸੀਂ ਕਰਾਮਾਤਾਂ ਦਿੱਤੀਆਂ, ਇਹਨਾਂ ਨੇ ਰੋੜੀਆਂ ਨੇ, ਮਹਾਰਾਜ ਕਹਿੰਦੇ ਇੰਨੀਆਂ ਹੀ ਕਰਾਮਾਤਾਂ ਵਿਖਾ ਦਿੱਤੀਆਂ। ਹਾਂਜੀ, ਜਿਤਨੋ ਲਾਭ ਲਿਓ ਤਿਸ ਜਾਏ, ਤਿਤੋ ਲੇਤ ਨਹਿ ਧੀਰ ਧਰਾਏ। ਮਹਾਰਾਜ ਕਹਿਣ ਲੱਗੇ ਚਾਹੀਦਾ ਤੁਸੀਂ ਲਾਭ ਲੈਣਾ, ਦੁਨੀਆਂ ਦਾ ਭਲਾ ਕਰਦੇ, ਪਰ ਇਹ ਬਾਦਸ਼ਾਹ ਨੂੰ ਹੀ ਖੁਸ਼ ਕਰਦੇ ਰਹੇ। ਹਾਂਜੀ, ਮੁੱਝ ਢਿੱਗ ਰਹਿ ਨਾ ਜਾਣੇ ਐਸੇ, ਖਰਚ ਲਿਓ ਮੈਂ ਜੈਸੇ ਕੈਸੇ। ਇਹਨਾਂ ਨੇ ਇਹ ਸਮਝਿਆ ਨਹੀਂ, ਵੇਖੋ ਕਿਸੇ ਨੂੰ ਮਾਇਆ ਮਿਲੇ ਉਹ ਖਰਚੀ ਜਾਵੇ ਖਰਚੀ ਜਾਵੇ, ਵੀ ਕੋਈ ਨਹੀਂ ਪਤਾ ਨਹੀਂ ਫਿਰ ਹੱਥ ਆਉਣੀ ਹੈ ਕਿ ਨਹੀਂ ਆਉਣੀ। ਮਹਾਰਾਜ ਕਹਿੰਦੇ ਰਾਮ ਰਾਏ ਜੀ ਨੇ ਇਸੇ ਤਰ੍ਹਾਂ ਹੀ ਕੀਤਾ, ਉਹਨਾਂ ਨੂੰ ਦਿੱਤੀਆਂ ਸੀ ਕਰਾਮਾਤਾਂ, ਵਰਤੀ ਗਏ, ਆਪਣੀਆਂ ਨਹੀਂ ਸਮਝੀਆਂ। ਆਪਣੇ ਕਮਾਏ ਹੋਏ ਪੈਸੇ ਨਾ ਬੰਦਾ ਧਿਆਨ ਨਾਲ ਖਰਚਦਾ। ਆਖੋ ਸ੍ਰੀ ਵਾਹਿਗੁਰੂ, ਆਪਣੀ ਕਮਾਈ ਕੀਤੀ ਹੋਵੇ ਨਾ ਜਦੋਂ, ਫਿਰ ਧਿਆਨ ਨਾਲ ਖਰਚਦਾ, ਅਤੇ ਜਦੋਂ ਪਤਾ ਦੂਜੇ ਦੇ ਹੈਗੇ ਆ ਉਡਾਈ ਚੱਲੋ,
ਕੋਈ ਗੱਲ ਨਹੀਂ। ਹਾਂਜੀ ਅਸ ਪੁਰਸ਼ਨ ਟਿਗ ਇਹ ਪਹੁੰਚੈ ਹੈ ਨਹਿ ਦਿਖ ਰਾਏ ਸੀਸ ਕਉ ਦੈ ਹੈ। ਫਿਰ ਮਹਾਰਾਜ ਨੇ ਬਚਨ ਬਹੁਤ ਸਖਤ ਕੀਤਾ। ਗੁਰੂ ਹਰਿ ਰਾਏ ਸਾਹਿਬ ਕਹਿਣ ਲੱਗੇ ਜਾਓ ਜਾ ਕੇ ਸਾਡੇ ਪੁੱਤਰ ਨੂੰ ਕਹਿ ਦਿਓ ਸਾਰੀ ਉਮਰ ਸਾਡੇ ਵੱਲ ਮੁੱਖ ਨਹੀਂ ਕਰਨਾ, ਕਹਿੰਦੇ ਜਿੱਧਰ ਮੂੰਹ ਹੈਗਾ ਉੱਧਰ ਹੀ ਚਲੇ ਜਾਣ, ਆਪਣਾ ਚਿਹਰਾ ਵੀ ਸਾਨੂੰ ਨਹੀਂ ਵਿਖਾਉਣਾ ਜੀ। ਖਿੰਨ ਲਾਇਆ ਪੁੱਤਰ ਨਾਲ ਮੋਹ ਤੋੜਦਿਆਂ, ਕਾਹਦੇ ਕਰਕੇ ਬਾਣੀ ਦੇ ਸਤਿਕਾਰ ਕਰਕੇ। ਗੁਰੂ ਹਰਿ ਰਾਏ ਸਾਹਿਬ ਗੁਰੂ ਦੀ ਬੇਦ ਵੀ ਮਨਜ਼ੂਰ ਨਹੀਂ ਕਰ ਸਕਦੇ। ਬਾਣੀ ਕੀ ਹੈ? ਬਾਣੀ ਗੁਰੂ ਹੈ। ਬਾਣੀ ਗੁਰੂ ਗੁਰੂ ਹੈ ਬਾਣੀ ਬਾਣੀ ਗੁਰੂ ਇਹਦੇ ਅਰਥ ਗੁਰੂ ਹਰਿ ਰਾਏ ਸਾਹਿਬ ਕਰ ਰਹੇ ਆ ਜੀ। ਪੁੱਛਣੇ ਹੋਣ ਨਾ ਮਹਾਰਾਜ ਇਹਦੇ ਅਰਥ ਕਰੋ, ਗੁਰੂ ਹਰਿ ਰਾਏ ਸਾਹਿਬ ਕਹਿੰਦੇ ਅਸੀਂ ਦੱਸਦੇ ਹਾਂ ਇਹਦੇ ਅਰਥ ਕੀ ਹੈ। ਬਾਣੀ ਦੇ ਅੱਖਰ 'ਚ ਪੁੱਤ ਨੇ ਫਰਕ ਪਾਇਆ ਕਿ ਆ ਸਾਡੇ ਵੱਲ ਮੁੱਖ ਨਹੀਂ ਕਰਨਾ, ਜਿੱਧਰ ਹੈਗਾ ਉੱਧਰ ਹੀ ਚਲੇ ਜਾਵੇ, ਸਾਰੀ ਉਮਰ ਸਾਨੂੰ ਚਿਹਰਾ ਨਾ ਵਿਖਾਵੇ ਜੀ। ਕਿਉਂ? ਬਾਣੀ ਗੁਰੂ ਗੁਰੂ ਹੈ ਬਾਣੀ ਬਾਣੀ ਗੁਰੂ ਬਾਣੀ ਗੁਰੂ ਗੁਰੂ ਹੈ ਬਾਣੀ ਬਾਣੀ ਗੁਰੂ। ਬਾਣੀ ਗੁਰੂ ਹੈ, ਗੁਰੂ ਸਾਹਿਬ ਨੇ ਅਰਥ ਕੀਤੇ ਜੀ। ਹਾਂਜੀ ਪੂਰਬ ਸ਼੍ਰੀ ਗੁਰ ਅਰਜਨ ਪਏ ਰੁਕੇ ਕੈਦ ਦੁੱਖ ਤਨ ਪਰ ਲਏ। ਗੁਰੂ ਹਰਿ ਰਾਏ ਸਾਹਿਬ ਜੀ ਕਹਿਣ ਲੱਗੇ ਸਾਡੇ ਵੱਡੇ ਸਤਿਗੁਰੂ ਹੋਏ ਗੁਰੂ ਅਰਜਨ ਦੇਵ ਜੀ ਮਹਾਰਾਜ। ਮਹਾਰਾਜ ਗੁਰੂ ਹਰਿ ਰਾਏ ਸਾਹਿਬ ਜੀ ਦੇ ਪੜਦਾਦਾ ਜੀ ਗੁਰੂ ਅਰਜਨ ਦੇਵ ਜੀ। ਮਹਾਰਾਜ ਕਹਿੰਦੇ ਕੈਦ 'ਚ ਪਏ ਰਹੇ ਪਰ ਬਾਣੀ ਦੇ ਵਿੱਚ ਹੇਰ ਫੇਰ ਨਹੀਂ ਕੀਤੀ। ਜਹਾਂਗੀਰ ਕਹਿੰਦਾ ਸੀ ਨਾ ਮੇਰੀ ਸਿਫਤ ਲਿਖੋ, ਅਕਬਰ ਦੀ ਸਿਫਤ ਲਿਖੋ, ਮੁਹੰਮਦ ਸਾਹਿਬ ਦੀ ਸਿਫਤ ਲਿਖੋ, ਅਤੇ ਗੁਰੂ ਅਰਜਨ ਸਾਹਿਬ ਨੇ ਕਿਹਾ ਵੀ ਜੋ ਲਿਖਿਆ ਜਾਣਾ ਸੀ ਲਿਖ ਦਿੱਤਾ, ਹੁਣ ਨਹੀਂ ਕੁਝ ਹੋ ਸਕਦਾ। ਸਾਡੇ ਵੱਡੇ ਸਤਿਗੁਰੂ ਕੈਦ 'ਚ ਪਏ ਰਹੇ ਆ ਪਰ ਉਹਨਾਂ ਬਾਣੀ ਨਾਲ ਛੇੜਖਾਨੀ ਨਹੀਂ ਕੀਤੀ। ਹਾਂਜੀ ਪ੍ਰਾਨ ਹਾਨ ਲਓ ਸਰਬ ਸਰਾ ਸਹਾਰੀ, ਇੱਥੋਂ ਤੱਕ ਸ਼ਹੀਦੀ ਦੇ ਦਿੱਤੀ ਬਾਣੀ ਕਰਕੇ ਪਰ ਬਾਣੀ ਵਿੱਚ ਫਰਕ ਨਹੀਂ ਪੈਣ ਦਿੱਤਾ। ਮਹਾ ਸ਼ਕਤ ਦੁੱਤ ਧੀਰਜ ਧਾਰੀ, ਬਾਬਾ ਰਾਮ ਰਾਏ ਜੀ ਕੋਲ ਤੇ ਸ਼ਕਤੀਆਂ ਹੀ ਬਹੁਤ ਥੋੜੀਆਂ ਸਨ, ਗੁਰੂ ਅਰਜਨ ਦੇਵ ਜੀ ਤਾਂ ਮਾਲਕ ਨੇ, ਖੁਦ ਪਰਮਾਤਮਾ ਦਾ ਰੂਪ ਨੇ। ਗੁਰੂ ਹਰਿ ਰਾਏ ਸਾਹਿਬ ਜੀ ਕਹਿੰਦੇ ਉਹਨਾਂ ਸ਼ਹੀਦੀ ਦੇ ਦਿੱਤੀ ਪਰ ਬਾਣੀ 'ਚ ਨਹੀਂ ਫਰਕ ਪੈਣ ਦਿੱਤਾ। ਤਾਊ ਨਾ ਅਜ਼ਮਤ ਕਿਤੋਂ ਦਿਖਾਈ, ਕਿਰਪਨ ਦਰਬ ਲਓ ਦੁਲੰਬ ਦੁਰਾਈ। ਮਹਾਰਾਜ ਚਾਹੁੰਦੇ ਕਰਾਮਾਤ ਵਿਖਾ ਸਕਦੇ ਸੀ ਗੁਰੂ ਅਰਜਨ ਦੇਵ ਸਾਹਿਬ, ਪਰ ਉਹਨਾਂ ਨੇ ਨਹੀਂ ਵਿਖਾਈ। ਸ਼ਹੀਦੀ ਦਿੱਤੀ ਹੈ ਪਰ ਬਾਣੀ 'ਚ ਫਰਕ ਨਹੀਂ ਆਉਣ ਦਿੱਤਾ। ਆਗੇ ਭੀ ਗੁਰਤਾ ਅਸਲ ਹੈ, ਮਹਾਰਾਜ ਕਹਿਣ ਲੱਗੇ ਅੱਗੇ ਵੀ ਇਹੋ ਜਿਹੇ ਪੁਰਸ਼ ਚਾਹੀਦੇ ਆ ਗੁਰਤਾ ਗੱਦੀ 'ਤੇ ਜਿਹੜੇ ਸ਼ਹੀਦੀ 'ਤੇ ਦੇ ਦੇਣ ਪਰ ਬਾਣੀ 'ਚ ਫਰਕ ਨਾ ਪੈਣ ਦੇਣ। ਇਹ ਨਹੀਂ ਕਿ ਔਰੰਗਜ਼ੇਬ ਦੀ ਖੁਸ਼ੀ ਲੈਣੀ ਹੈ ਅਤੇ ਬਦਲ ਦਿਓ ਪੰਗਤੀ, ਕੋਈ ਗੱਲ ਨਹੀਂ। ਹਾਂਜੀ ਸਿਰ ਦੇਵ ਹੈ ਧੀਰਜ ਧਰ ਰਹੇ, ਸਿਰ ਦੇ ਦੇਣ ਪਰ ਧੀਰਜ ਰੱਖਣ, ਬਾਣੀ 'ਚ ਫਰਕ ਨਾ ਪੈਣ ਦੇਣ। ਹਾਂਜੀ ਤਿੰਨਕੇ ਉਚਿਤ ਦੇਣ ਕਹੋ ਇਹੀ, ਸਭ ਸਿੱਖਾਂ ਨੂੰ ਗੁਰੂ ਹਰਿ ਰਾਏ ਸਾਹਿਬ ਨੇ ਸੁਣਾ ਦਿੱਤਾ ਵੀ ਹੁਣ ਗੁਰਤਾ ਗੱਦੀ ਰਾਮ ਰਾਏ ਜੀ ਨੂੰ ਨਹੀਂ ਮਿਲੇਗੀ, ਨਹੀਂ ਦੇਣੀ। ਇਹ ਉਹਨਾਂ ਨੂੰ ਗੁਰਤਾ ਗੱਦੀ ਦੇਣੀ ਜਿਹੜੇ ਹੌਂਸਲੇ ਵਾਲੇ ਆਉਣ। ਮਾਫ਼ ਕਰਿਓ, ਇਹ ਧਰਮ ਦਾ ਹੀ ਮਹਿਕਮਾ ਇਹੋ ਜਿਹਾ ਹੈਗਾ ਜਿੱਥੇ ਥੋੜ੍ਹੀ ਜਿਹੀ ਵੀ ਸ਼ਕਤੀ ਬੰਦਾ ਆਵੇ ਅਤੇ ਲੋਕਾਂ ਨੂੰ ਦੱਸਣ ਲੱਗ ਪੈਂਦਾ ਜੀ, ਮਾੜੀ ਜਿਹੀ ਅੰਤਰੀਆਮਤਾ ਆ ਜਾਏ ਨਾ ਨਾਮ ਜਪਦਿਆਂ ਗੱਲਾਂ ਬੁੱਝ ਬੁੱਝ ਕੇ ਦੱਸਦਾ ਲੋਕਾਂ ਨੂੰ ਵੀ ਲੋਕੀ ਮੇਰਾ ਸਤਿਕਾਰ ਕਰਨ। ਬਹੁਤਾਤ ਜਿਹੜੇ ਲੋਕ ਹੈ ਆਪਣੀ ਪੂਜਾ ਕਰਾਉਣ ਦੇ ਚੱਕਰ ਵਿੱਚ ਬਾਣੀ ਦੀ ਦੁਰਵਰਤੋਂ ਕਰਦੇ ਆ ਜੀ, ਵੀ ਸਾਡੀ ਪੂਜਾ ਹੋਵੇ ਕੋਈ ਨਾ ਕੋਈ ਸਿੱਧੀ ਕਰ ਲੈਣੀ ਹੈ, ਦੁਨੀਆਂ ਮਗਰ ਲਾਈ ਰੱਖੋ ਜੀ, ਦੁਨੀਆਂ ਮਗਰ ਲਾਈ ਰੱਖੋ।
महाराज कहन लगे तो धीरज धारियां वास्ते है। हाँ जी करहें दुरावन बहु जह कही। महाराज कहन लगे जेडे तत् वस्तु नू प्राप्त कर लेंदे है ना वो लुक के रहिंदे है, वो इस तरह विखाउंदे नहीं फिरदे। हाँ जी तृतीय और सुनो तिस बात। गुरु हर राय साहब सिखां नू कहिंदे तीजी गल होर सुन लो। हाँ जी जिम कीनस सब को बख्यात। महाराज कहन लगे जो बाबा राम राय जी ने कीता वो सुन लो। हाँ जी कीरतपुर ते जब को गयो। कदों दे कीरतपुर साहब तो गए है। हाँ जी आए नहीं पुन देखत पायो। मुड़ साडे कोल आए नहीं। आखो वाहेगुरु। असल च बाबा जी की पूजा ही इन्नी होने लग पी भी जी लग गया जी। जिथे कोई सत्कार ना होवे बंदा कहिंदा चलो पता इत्थे इन्ना साडा सत्कार नहीं कीता। ते जिथे हाथ जुड़दे होण मत्थे लोकी टेकदे होण शाह जी करदे होण गोडे हाथी लाउंदे होण उत्थे बंदा कहिंदा इह ते बंदे ही बड़े चंगे हैगे है। आखो वाहेगुरु। इह ते बंदे ही बड़े चंगे हैगे आ जी। वह महाराज कहन लगे ना ये तो वापस आए ही नहीं दिल्लियों। हाँ जी मन में लखी जो है ढिग मेरे। हाँ मिलो जाए सो लेह ना फेरे। महाराज कहिंदे सिखो तुहानू राम राय जी दे मन की गल दसीए। महाराज सिख कहिंदे महाराज करो कृपा। कहिंदे बाबा राम राय जी ने यह सोचा सी राम राय ने यह सोचा सी भी हुण ते मैनू करामातां दित्तियां ने ते जे मैं वापस चले गया गुरु साहब ने कहना कोई नहीं काम तो पूरा हो ही गया करामातां वापस लै लीए रे कोलों ते मैनू ते महाराज खाली कर देणगे। हाँ जी जित कित गमन्यो नौ रंग गयो आप तिस मार्ग संग। इस करके जित जित गमन्यो नौ रंग संग जिधर जिधर नरंगा जाता है ना उधर उधर ही ये जाते हैं। हाँ जी कर कर कहूं कहूं बिसराम। हाँ पुन पहुंचो दिल्ली परताम। हाँ उत ही बिचरे आवत जाते मिलियो ना क्यों हो धन मन राते। महाराज कहन लगे होर सुन लो उत्तों रोज का मिलन लग पिया 13,000। आखो वाहेगुरु। 13,000 करके मन विच आया भी प्यार बनया रवे ये गल चंगी नहीं हैगी सच्ची गल च। खास करके साडे धार्मिक बंदे अहीं अपनी कथा बदल देने अगले भेटा वध दे देण जी। मैं वेख्या जी बंदे भेटा वध दे देण कथा बदल जाती जी कीर्तन बदल जाता जी पैसे चार वध दे दो जो मर्जी जिहदे को बुलाई चलो कोई गल नहीं हैगी जी। सिद्धांत नूं शिक्के ते टंग देंदे बंदे साडे जी पर गुरु साहब नूं फिर प्रवान नहीं हैगे जी। इत्थे रागी मनसा सिंह वर्गियां दी पूजा अज भी हुंदी है जी। रागी मनसा सिंह वर्गियां दी कई उहनां नूं ग्रंथी सिंह दसदे ते कई रागी सिंह दसदे जी। बड़ा सोहना कीर्तन करते सी बहुत सोहना जी। किसी ने महाराजे नूं कहा भी महाराजे तुसीं लोकां नूं सोना दिंदे हो ते जेड़ा एडा सोहना गुरु रामदास दे घर दा कीर्तनी आ उहदे वल भी वेखो। महाराजा आया उहने कीर्तन सुनिया जी। रागी जी ने बड़ा सोहना कीर्तन कीता। महाराजे ने फुरना बनाया कैंठा पाया ही सोने दा रागी जी नूं दे दिए। रागी जी ड्यूटी तो उठे तो सीधा घर। घर तवा नहीं सी हैगा प्रशादा पकाउण नूं बबरी ते रोटी पकदी हुंदी सी जी। रागी जी होणा दे घर महाराजा चल के गया जी। महाराजा रणजीत सिंह रागी जी होणा दरवाजा नहीं खोलिया। उन्हें कहा जी एक बारी तो खोलो। उन्हें खोलिया हाँ जी दसो। कहन लगे मैं माया देन आया आ लो ये माया इन्नी कु है तुहाडा घर भी सोहना बन जाना तुहाडे बच्चे धीआं पुत्र संतान तुहाडी आनंद नाल गुजारा करेगी इन्नी कु माया ये हैगी है। रागी मनसा सिंह महाराजे नूं कहन लगे कहिंदे तेनूं सारियां बख्शिशां किन्ने दित्तियां
महाराजा कहिंदा मैनूं गुरु रामदास जी ने बख्शिशां दित्तियां। कहिंदे फिर जिहड़ा गुरु रामदास तैनूं देंदा ना मैं उहदे दर दा कीर्तनी आवां। कहिंदे उह मैनूं भी दे सकदा। कहिंदे जा माया लै जा अपनी वापस। महाराजा रणजीत सिंह हैरान हो गया भी महाराज दे दर दे कीर्तनियां, गुरु साहब दे घर दा कीर्तनियां ते किन्ना सिद्क हैगा इहनूं जी। हुण प्रमाण रागी मनसा सिंह दा ही दित्ता जाणा जी, ओरा नहीं दित्ता जाणा जिहड़ा कहिंदा 51,000 लियाओ ते फिर कीर्तन करांगा। ओहदा प्रमाण नहीं दित्ता जाणा। बाबे शाम सिंह हुणां दा वाजा रखिआ जी, लखां रुपये लैण वालिआं दे वाजे अजायब घर च नहीं ते रखे अगलिआं ने। जीवन बोलदा जी, जीवन बोलदा। जदों बंदा समझौते ते आ जांदा ना भी मैं समझौता करना कोई गल नहीं माफ करियो, फिर पासा ते की रहिंदा जां दुनिया वाला जां गुरु वाला जी। हुण जे इह गल बाबा राम राय जी ना करदे सानू पता ही नहीं लगना जी। गुरु ने तो पुत की परवाह नहीं की ते अहीं कित्थों बख्शे जावांगे जी। इस करके समझौता ना करिया करो कोई गल हो वे। नहीं पर मैं ये भी तुहानू बेनती करदे हां, मेरे भाईचारे ने मैनू आखना भी सानू ही तवा लाई जांदा, दुनिया नू कहिंदा ही नहीं। ते जदों अखंड पाठ साहब की भेटा भाई साहब दसदे ना भी 7,000-8,000 ते तुही भी उन्हां नू ये ना कहा करो भी बाबा जी थोड़ी घटा लो, उन्हां दे बणदी भेटा उन्हां नू दया करो, उन्हां नू दया करो। समझौता तुही भी जदों करदे ना तो आपां बराबर ही हैगे जी सारे। बस जिथे समझौता आ गया उत्थे धंधा हैगा जी, उत्थे कुछ होर नहीं है, उत्थे प्रेम नहीं हैगा। जिथे समझौता आया उत्थे प्रेम नहीं हैगा, उत्थे धंधा हैगा जी। हाँ जी, बड ऐशवरज हेर कर फूला। ए महाराज अपने पुत बारे कह रहे थे, फिर पंक्ति पढ़ो। बड ऐशवरज हेर कर फूला। महाराज कहते उत्थे ऐशवरज है ना धन मिल रहा ते राम राय जी फुल गए ने। कहते आखो वाहेगुरु वाहेगुरु, मतलब सख्त सख्त बचन महाराज अपने पुत्र नू कह रहे जी। हाँ जी, आशा सतगुर उरते भूला। गुरु का आशा भुल गया, जिवें साडे बंदे मर्यादा छिके ते टंग देंदे है। हाँ जी, अब हमरे मुख लागे नाही। कह दियो अज तो साडे मुख नहीं लगना। रहो आप तुर केशर पाही। हुण उसे बादशाह को रवे महाराज कहिंदे, जिहदे करके बाणी बदली है ना हुण उसे बादशाह दे कोल रवे। शोर है अब ते मेल हमारो। अज तो साडा मेल छड्ड देण राम राय। हाँ जी, कर ऐश्वरज को रह सुखारो। धन दौलत दा आनंद मानण। हाँ जी, दरसे नह दरसा वह दर्शन। आखो वाहे गुरु। महाराज कहिंदे ना ही अपने दर्शन दवे ते ना ही साडे दर्शन लवे, दोवें काम नहीं करने। करहो तुरक लक्ष्मी जो स्पर्शन। तुरकां दी लक्ष्मी दे विच खेडण होण कहिंदे, उसे नूं स्पर्श करना। हाँ जी, इत मुख कर इस देश ना आवो। इधर नूं मूंह करके इस पासे नहीं आउणा कदी भी। उत ही बस कर बैस बितावो। उधर ही रहो, उधर ही रहो। अपराधी श्री नानक केर, हम सो नेर होए किम फेर। ठीक है साडे पुत्र सन पर गुरु नानक साहब दे अपराधी हो गए, हुण साडे नेड़े नहीं आ सकते जी। अगलिया परवाह नहीं कीती जी। बस मैं एक बचन कह के खिमा कर मंग लीए। इधर सोसाइटी सी जी बसंत एवेन्यू, वो गुरमुख प्यारे सोसाइटी चलाउंदे सी, उन्हां दा पुत खेड़े पै गया भी मैं केस कटाउणे आ। उन्हां समझाया पुत नहीं केस कटाउणे। वो पुत ने धमकी दित्ती, कहिंदा भी मेरी गल मन लो
ਮੈਨੂੰ ਆਪਣੀ ਮਰਜ਼ੀ ਕਰ ਲੈਣ ਦਿਓ, ਨਹੀਂ ਤਾਂ ਮੈਂ ਟ੍ਰੇਨ ਦੇ ਥੱਲੇ ਸਿਰ ਦੇ ਕੇ ਮਰ ਜਾਊਂਗਾ। ਹੁਣ ਇੱਥੇ ਹਰ ਕੋਈ ਮਾਂ ਪਿਓ ਬੇਬਸ ਹੋ ਜਾਂਦਾ ਜੀ। ਅੱਜ ਕੱਲ੍ਹ ਤਾਂ ਡਰਦਿਆਂ ਕੋਈ ਕੁਛ ਕਹਿੰਦਾ ਨਹੀਂ ਬੱਚਿਆਂ ਨੂੰ, ਵੀ ਬੱਚਿਆਂ ਦਾ ਪਤਾ ਕੋਈ ਨਹੀਂ ਹੈ, ਗੱਲ ਸਹਾਰਦੇ ਨਹੀਂ ਹੈ, ਪਤਾ ਨਹੀਂ ਕੀ ਕਰ ਲੈਣਾ ਬੱਚਿਆਂ ਨੇ। ਗੱਲ ਵੀ ਸੱਚੀ ਹੈ, ਪਰ ਉਹ ਭਾਟੀਆ ਜੀ ਕਹਿਣ ਲੱਗੇ ਵੀ ਪੁੱਤ ਕੋਈ ਗੱਲ ਨਹੀਂ, ਜਿੰਨੇ ਵਜੇ ਵਾਲੀ ਟ੍ਰੇਨ ਦੇ ਹੇਠਾਂ ਸਿਰ ਦੇਣਾ ਨਾ, ਟਾਈਮ ਤਰੀਕ ਡੇਟ ਸਭ ਕੁਝ ਲਿਖ ਕੇ ਜਾਈਂ, ਠੀਕ ਟਾਈਮ 'ਤੇ ਤੇਰਾ ਭੋਗ ਪਾਊਂਗਾ। ਕਹਿੰਦੇ ਕੇਸ ਨਹੀਂ ਘਟਾਉਣੇ, ਠੀਕ ਟਾਈਮ 'ਤੇ ਭੋਗ ਪਾ ਦੇਵਾਂਗੇ, ਤਰੀਕ ਲਿਖ ਕੇ ਦੇ ਕੇ ਜਾ, ਅਤੇ ਨਾਲੇ ਗੱਡੀ ਦਾ ਟਾਈਮ ਲਿਖੀ ਵੀ ਕਿੰਨੇ ਵਜੇ ਵਾਲੀ ਗੱਡੀ ਹੇਠਾਂ ਸਿਰ ਦੇਣਾ ਹੀ। ਉਹਨੇ ਵੇਖਿਆ ਵੀ ਮੇਰੇ ਤਾਂ ਬਾਪ 'ਤੇ ਲੱਗਦੀ ਕੋਈ ਨਹੀਂ ਜੀ। ਹਾਂਜੀ, ਦੋ ਤਿੰਨ ਦਿਨ ਰੋਇਆ ਕੱਲ੍ਹ ਪਿਆ, ਅੱਜ ਵੀ ਉਹ ਸਿੱਖ ਹੀ ਹੈਗਾ ਜੀ, ਅੱਜ ਵੀ ਉਹ ਸਿੱਖ ਹੈਗਾ ਜੀ। ਇਸ ਕਰਕੇ ਜਦੋਂ ਸਮਝੌਤਾ ਕਰਨ ਲੱਗ ਪੈਂਦੇ ਨਾ, ਪੁੱਛ, ਉਹ ਫਿਰ ਸਿਰ ਚੜ੍ਹਦੇ ਆ ਹੋਰ, ਅਤੇ ਸਿਰ ਚੜ੍ਹਦੇ ਆ ਜਦੋਂ, ਫਿਰ ਮਾਨਿਆਈਆਂ ਕਰਾਉਂਦੇ ਆ। ਸਤਿਗੁਰਾਂ ਨੇ ਬਾਣੀ ਦੇ ਸੰਬੰਧ ਵਿੱਚ ਸਮਝੌਤਾ ਨਹੀਂ ਕੀਤਾ। ਸਤਿਗੁਰੂ ਮਿਹਰ ਕਰਨ, ਅੱਜ ਦਾ ਜਿਹੜਾ ਦਿਨ ਹੈ, ਭਾਈ ਅਮਰਜੀਤ ਸਿੰਘ ਜੀ ਹੋਣਾ ਸ਼ਬਦ ਪੜ੍ਹਿਆ, ਮਰਨ ਮਨਸਾ ਸੂਰਿਆਂ ਹੱਕ ਹੈ, ਜੇ ਹੋਏ ਮਰਨ ਪਰਵਾਣੋ, ਭਾਈ ਸਤਵੰਤ ਸਿੰਘ ਅਤੇ ਭਾਈ ਬੇਅੰਤ ਸਿੰਘ ਜੀ ਦਾ ਸ਼ਹੀਦੀ ਦਿਹਾੜਾ ਹੈ ਜੀ, ਜਿਨ੍ਹਾਂ ਨੇ ਵਾਕਿਆ ਹੀ ਨਹੀਂ ਸਮਝੌਤਾ ਕੀਤਾ ਜੀ। ਹਾਂਜੀ, ਕਿੰਨੀ ਵੱਡੀ ਉਹਨਾਂ ਨੇ ਸ਼ਹੀਦੀ ਪ੍ਰਾਪਤ ਕੀਤੀ। ਅਕਾਲ ਤਖ਼ਤ ਸਾਹਿਬ ਢਹਿ ਢੇਰੀ ਹੋਇਆ, ਸਮਝੋ ਸਿੱਖਾਂ ਦੀ ਪੱਗ ਲੱਥ ਗਈ, ਲੱਥੀ ਹੋਈ ਪੱਗ ਨੂੰ ਮੁੜ ਸਿਰ 'ਤੇ ਰੱਖਿਆ ਉਹਨਾਂ ਦੋਵਾਂ ਯੋਧਿਆਂ ਨੇ ਜੀ। ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ, ਸ਼ਹੀਦਾਂ ਸਿੰਘਾਂ ਦੇ ਚਰਨਾਂ 'ਚ ਨਮਸਕਾਰ। ਪਿਆਰ ਨਾਲ ਪੰਗਤੀ ਪੜ੍ਹੋ, ਫਿਰ ਖਿਮਾ ਮੰਗੀਏ, ਗੱਜ ਕੇ ਸਾਰੇ ਆਖੋ, ਬਾਣੀ ਗੁਰੂ ਗੁਰੂ ਹੈ, ਬਾਣੀ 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 ਗੁਰੂ ਗੁਰੂ ਹੈ, ਬਾਣੀ ਬਾਣੀ ਗੁਰੂ ਬਾਣੀ ਗੁਰੂ ਗੁਰੂ ਹੈ, ਬਾਣੀ ਬਾਣੀ ਗੁਰੂ ਬਾਣੀ ਗੁਰੂ ਗੁਰੂ ਹੈ ਵਿੱਚ ਬਾਣੀ। ਜੇ ਇਸ ਗੱਲ ਦਾ ਕੋਈ ਪ੍ਰਮਾਣ ਮੰਗੇ ਤਾਂ ਗੁਰੂ ਹਰਿਰਾਇ ਸਾਹਿਬ ਦੀ ਸਾਖੀ ਸੁਣਾਇਆ ਕਰੋ, ਬਾਬੇ ਰਾਮ ਰਾਏ ਹੋਣਾ ਦੀ ਸਾਖੀ ਸੁਣਾਇਆ ਕਰੋ ਵੀ ਗੁਰੂ ਜੀ ਨੇ ਕਿਹਾ ਜਿੱਧਰ ਮੂੰਹ ਉੱਧਰ ਹੀ ਚਲੇ ਜਾਵੇ, ਸਾਡੇ ਵੱਲ ਨਾ ਆਵੇ। ਇਹਨੂੰ ਕਹਿੰਦੇ ਜੇ ਬਾਣੀ ਨੂੰ ਗੁਰੂ ਮੰਨਣਾ, ਭੁੱਲਾਂ ਦੀ ਮਾਫ਼ੀ ਬਖਸ਼ਿਸ਼ ਕਰਨੀ ਸਾਰਿਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ। ਮਹਾਰਾਜ ਨੇ ਬੜੀ ਕਿਰਪਾ ਕੀਤੀ ਜੀ, ਭਾਈ ਹਰਦੀਪ ਸੋਹਣਾ ਨੂੰ ਪੁੱਤਰ ਦੀ ਦਾਤ ਬਖਸ਼ਿਸ਼ ਕੀਤੀ ਹੈ, ਅਤੇ ਇਹਨਾਂ ਦੀ ਕੁਰਬਾਨੀ ਵੀ ਬੜੀ ਵੱਡੀ ਜੀ। ਇਹਨਾਂ ਦੇ ਉਸਤਾਦ ਜੀ, ਕੀ ਨਾਮ ਸੀ ਉਸਤਾਦ ਜੀ ਦਾ? ਉਸਤਾਦ ਚਰਨਜੀਤ ਸਿੰਘ ਜੀ, ਉਹ ਸਾਧ ਸੰਗਤ ਜੀ ਨੇਤਰਹੀਣ ਸਨ, ਉਹਨਾਂ ਨੂੰ ਦਿਸਦਾ ਨਹੀਂ ਸੀ, ਨੇਤਰਹੀਣ ਸਨ, ਅਤੇ ਇਹਨਾਂ ਨੇ ਉਹਨਾਂ ਦੀ ਸੇਵਾ ਕੀਤੀ ਜੀ, ਅਤੇ ਤਜਰਬਾ ਹੋ ਗਿਆ ਵੀ ਨੇਤਰਹੀਣ ਦੀ ਸੇਵਾ ਕਿਵੇਂ ਕਰੀਦੀ ਹੈ। ਇਹਨਾਂ ਨੇ ਫਿਰ ਫੁਰਨਾ ਬਣਾਇਆ ਵੀ ਮੈਂ ਵਿਆਹ ਵੀ ਉਸ ਨਾ ਕਰਾਵਾਂਗਾ, ਉਸ ਬੀਬੀ ਨਾਲ ਜਿਹੜੀ ਨੇਤਰਹੀਣ ਹੋਏਗੀ, ਕਿ ਮੈਨੂੰ ਤਜਰਬਾ ਹੈ, ਕੌਣ ਦਿੰਦਾ ਸਾਧ ਸੰਗਤ ਜੀ ਅੱਜ ਦੇ ਸਮੇਂ ਇਹੋ ਜਿਹੇ ਰਿਸ਼ਤੇ, ਕੋਈ ਨਹੀਂ ਚਲੇਂਦਾ। ਇਹਨਾਂ ਦੀ ਕੁਰਬਾਨੀ ਅਤੇ ਗੁਰੂ ਸਾਹਿਬ ਨੇ ਮਿਹਰ ਕੀਤੀ, ਥੋੜ੍ਹਾ ਸਮਾਂ ਪਹਿਲਾਂ 8 ਤਰੀਕ ਨੂੰ, 8 ਨੂੰ ਪੁੱਤਰ ਹੈ ਕਿ 7 ਨੂੰ ਆ, 7 ਤਰੀਕ ਨੂੰ ਇਹਨਾਂ ਨੂੰ ਫਿਰ ਮਹਾਰਾਜ ਸੱਚੇ ਪਾਤਸ਼ਾਹ ਨੇ ਪੁੱਤਰ ਦੀ ਦਾਤ ਬਖਸ਼ਿਸ਼ ਕੀਤੀ ਜੀ। ਬਹੁਤ ਬਹੁਤ ਇਹਨਾਂ ਨੂੰ ਵਧਾਈ ਹੋਵੇ, ਨਾਲੇ ਸ਼੍ਰੋਮਣੀ ਕਮੇਟੀ 'ਚ ਪੱਕੀ ਨੌਕਰੀ ਵੀ ਇਹਨਾਂ ਨੂੰ ਦਿੱਤੀ ਮਹਾਰਾਜ ਨੇ, ਉਹਦੀ ਵੀ ਇਹਨਾਂ ਨੂੰ ਬਹੁਤ ਬਹੁਤ ਵਧਾਈ ਹੋਵੇ। ਸੱਚੇ ਪਾਤਸ਼ਾਹ ਮਿਹਰ ਕਰਨ, ਕਿਰਪਾ ਕਰਨ, ਭੁੱਲਾਂ ਦੀ ਮਾਫ਼ੀ ਬਖਸ਼ਿਓ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।